देखो किसानी धरना जिहड़ा है वो लगातार चलता रहेगा, करोना दे विच भी चलता रहेगा, क्योंकि सानू साडा जिहड़ा रोज़गार है वो साडा रोज़गार खोया जा रहा है। तो जे साडा रोज़गार खोया जाता है, साडी खेती जाती है, तो फिर साडा तो भुख नाल मरना तय है। तो असी भुख नाल मरन की बजाय असी अपने मोर्चे पर मरना ज़्यादा पसंद करांगे, भावें बीमारी नाल मरीए भावें सरकार की गोली नाल मरीए। तो ये अंदोलन साडा जिहड़ा है वो जारी रहेगा, उदों तक जारी रहेगा जब तक असी जित नहीं जाते। तो दूजी गल मैं ये कहना चाहांगा करोना की भी जिहड़ी बीजेपी सरकार है, बीजेपी सरकार ने आपदा नूं अवसर दे विच बदलिया है। हालांकि बड़ा पाप हुंदा है आपदा दे विच अवसर लभना, यह बड़ा पाप हुंदा है। तो इन्हां ने करोना दे विच 5 जून नूं ये कानून लागू किए, अध्यादेश लियाए। उस टाइम करोना की बड़ी महामारी सी, बड़ा रौला उस टाइम पिया होया सी। ते ए जड़ा ने इस करके कि भी करोना दे नाते लोग बाहर निकलने के नहीं, डरे हुए लोग अंदोलन होएगा नहीं, तुसी लागू चुपके जे कर दो। तो ये खेती कानून नहीं है, ये खेती व्यापार कानून। तो खेती जड़ी है या तो भोजन होंगी है या फिर वो जीविका होंगी है, खेती व्यापार नहीं होंगी। तो इस करके अंदोलन लड़ना साड़ी मजबूरी है, क्योंकि साड़ा रोज़गार जाएगा, होर साढ़े को करने वास्ते कुछ है नहीं। तो वो साड़ी जिंदगी नाल जुड़िया हुआ सवाल है। काफ़ी लंबा अंदोलन हो चुके है जी, काफ़ी ज़्यादा समा हो गया बैठे हुए उत्थे, तो लगातार तुम जो विरोध किया केंद्र सरकार का, तो पश्चिमी बंगाल के भी जो इलेक्शन के जाके स्पैशल तुम जी ड्यूटियां निभाइया ने उत्थे भी जाके विरोध किया, किस तरह देखते जो नतीजे आ रहे हैं, रुझान जोड़े थे अज लगभग बीजेपी जोड़। देखो अब जो नतीजा पश्चिमी बंगाल के आ रहा है, ये सन लगता है भी जी उ मेहनत की है, असं भी जाके आए हाँ, वह फर्क पै। तो लोगों जोड़ा वर्तावा बीजेपी कर रही है वह नतीजा है। तो अज साढ़े 5 महीने अंदोलन उत्थे बैठे सू हो गए 5.25 महीने। इन दिनों के बीजेपी का जोड़ा ग्राफ है पूरे देश के दे बहुत ज़्यादा डाउन होया है। तुम देखो पंजाब इन्हों कि कोई बढ़न नहीं दिता, हरियाणे कि कोई बढ़न नहीं दिता, तो 100 जगह तो असी भजा लिया इन्हों, इन्होंने प्रोग्राम नहीं कर दिते। तो बीजेपी का जोड़ा ग्राफ है वह लगातार डाउन जा रहा है, पर बीजेपी मतलब हठ धर्मी जिन्होंने कहें जिन्होंने राज हठ आप कह दें, वो राज हठ अपनाए हुए हैं। तो ये राज हठ ना तो देश वास्ते ठीक होंगे ना राजा वास्ते ठीक होंगे। मतलब आप देख लीए रावण का उदाहरण देखिए, आप दुर्योधन का उदाहरण देखिए, राज हठ दे विच परिवार भी तबाह होया ते राज भी तबाह होया। तो यही हाल मोदी ने करके जाना। कित ना कि लगता कि जिस तरह बड़े सवाल जो चुके जा रहे थे कि किसान नेता जी ने मतलब अंदोलन तो हट के हूँ इलेक्शन लड़नगे, या जिस तरह जी हूँ 2022 की चुनाव आ रही ने, उस किस तरह का जो रोल रहेगा कि इलेक्शन जी लड़ने। देखो अजे तक तो कोई इस तरह की गल सामने नहीं आई कि भी अंदोलन तो हट के कोई इलेक्शन लड़ रहे हैं, कोई गल सामने नहीं आई। पर जे लड़ लैन तो पाप कोई नहीं, क्यों? क्योंकि 65% वोट के मालक भिखारी बने हुए ने, तो 35% वोट जिन्हों पैंदी है वह राज आता, वो सत्ता आती है।
ਅਸੀਂ ਇਹਨਾਂ ਨੂੰ ਰਾਜ ਸੌਂਪ ਕੇ ਅਤੇ 5 ਮਹੀਨੇ ਤੋਂ ਪਏ ਹੋਏ ਸੜਕਾਂ 'ਤੇ 400 ਤੋਂ ਵੱਧ ਸਾਡੀਆਂ ਲਾਸ਼ਾਂ ਉੱਥੋਂ ਆ ਚੁੱਕੀਆਂ ਨੇ। ਅਤੇ ਜੇ ਕੋਈ ਇਲੈਕਸ਼ਨ ਲੜਦਾ ਤਾਂ ਮੈਂ ਤਾਂ ਕਹਿੰਦਾ ਚੰਗਾ ਲੜਦਾ, ਲੜਨਾ ਚਾਹੀਦਾ ਹੈ ਸਾਡੀ ਗੱਲ ਜਾ ਕੇ। ਹੋਰ ਮੈਂ ਤੁਹਾਨੂੰ ਦੱਸਾਂ ਸਰ, ਛੋਟੂ ਰਾਮ ਨੇ ਜੇ ਕੋਈ ਅਸੀਂ ਉਹਨੂੰ ਪੁੱਛਦੇ ਹਾਂ ਵੀ ਉਹਨਾਂ ਨੇ ਬੜਾ ਕਿਸਾਨਾਂ ਵਾਸਤੇ ਕੀਤਾ ਕਿਉਂਕਿ ਰਾਜਨੀਤੀ ਦੇ ਵਿੱਚ ਸੀ ਤਾਂ ਕੀਤਾ। ਅੱਜ ਬਾਬਾ ਅੰਬੇਡਕਰ ਸਾਹਿਬ ਨੂੰ ਆਪਾਂ ਕਹਿੰਦੇ ਉਹਨਾਂ ਨੇ ਮਜ਼ਦੂਰਾਂ ਵਾਸਤੇ ਬਹੁਤ ਕੀਤਾ, ਰਾਜਨੀਤੀ ਦੇ ਵਿੱਚ ਸੀ ਤਾਂ ਕੀਤਾ। ਅਤੇ ਜੇ ਆਪਾਂ ਸਭ ਤੋਂ ਵੱਡੀ ਗੱਲ ਦੇਖੀਏ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ, ਧਰਮ ਬਿਨਾਂ ਸਭ ਦਲੇ ਮਿਲੇ। ਇਹ ਤੋਂ ਵੱਡਾ ਉਦਾਹਰਣ ਕੀ ਹੋ ਸਕਦਾ ਹੈ? ਹਰਿਮੰਦਰ ਸਾਹਿਬ ਉਦਾਹਰਣ ਤੁਸੀਂ ਦੇਖੋ, ਦੋਨ ਸਾਨ ਸਾਹਿਬ ਲੱਗੇ ਹੋਏ ਨੇ ਮੀਰੀ ਅਤੇ ਪੀਰੀ ਦਾ। ਇਹ ਤੋਂ ਵੱਡਾ ਉਦਾਹਰਣ ਸਾਡੇ ਸਾਹਮਣੇ ਕੀ ਹੋ ਸਕਦਾ ਹੈ? ਰਾਜ ਜਿਹੜਾ ਹੈ, ਸਰਕਾਰ ਜਿਹੜੀ ਹੈ, ਉਹ ਧਰਤੀ ਦੀ ਦੂਜੀ ਖੁਦਾਈ ਹੁੰਦੀ ਹੈ। ਅਤੇ ਸਭ ਤੋਂ ਵੱਡਾ ਸਵਾਲ ਹੈ ਜੀ, ਜਿਸ ਤਰ੍ਹਾਂ ਹੁਣ ਕਣਕ ਦੀ ਜਿਹੜੀ ਹੈ ਪ੍ਰੋਕਿਓਰਮੈਂਟ ਹੋਈ ਹੈ, ਕਣਕ ਦੀ ਜਿਹੜੀ ਮੰਡੀਆਂ ਦੇ ਵਿੱਚ ਆਈ ਸੀ ਕਾਫੀ ਜ਼ਿਆਦਾ ਦਿੱਕਤ ਆਈ, ਸਾਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਤੁਸੀਂ ਸੈਟਿਸਫਾਈ ਹੋ ਇਸ ਤੋਂ ਵੀ ਕਿਸਾਨਾਂ ਦੀ ਜਿਹੜੀ ਆਪਣੀ ਕਣਕ ਦੀ ਖਰੀਦ ਸਹੀ ਹੋਈ ਹੈ ਜਾਂ ਨਹੀਂ? ਇਹ ਤਾਂ ਦਿੱਕਤਾਂ ਕਿ ਹੋਰ ਆਉਣੀਆਂ ਨੇ, ਇਹ ਹੋਰ ਆਉਣੀਆਂ ਨੇ ਦਿੱਕਤਾਂ ਅੱਗੇ। ਜਿਵੇਂ ਹਰਿਆਣਾ ਦੇ ਵਿੱਚ 4 ਮੰਡੀਆਂ ਤਾਲੇ ਲਾ ਦਿੱਤੇ, ਉਹਨਾਂ ਮੰਡੀਆਂ ਤਾਲੇ ਲਾ ਕੇ ਕਹਿੰਦਾ ਸਿੱਧਾ ਸੈਲੋ ਗਰਾਉਂਡ ਲੈ ਜਾਓ। ਅਤੇ ਅੱਗੇ ਵਾਸਤੇ ਹੋਰ ਪੰਜਾਬ 'ਚ ਵੀ ਹੋਈ ਹੋਏਗਾ, ਇਸ ਵਾਰੀ ਤਾਂ ਪੰਜਾਬ 'ਚ ਉਹਨਾਂ ਨੇ ਪਹਿਰਾ ਦਿੱਤਾ ਸੀ, ਇਸ ਵਾਰੀ ਤਾਂ ਦੋਨੋਂ ਚੱਲ ਰਿਹਾ ਸੀ, ਅਗਲੇ ਸਾਲ ਹੋਏਗਾ ਮੰਡੀਆਂ ਖਤਮ। ਅਤੇ ਜਿਹੜੀ ਆ ਚੀਜ਼ਾਂ ਦੇ ਫਿਰ MSP ਨਹੀਂ ਹੁੰਦਾ, ਉਹਨਾਂ 'ਤੇ ਅਸੀਂ ਕੰਪੀਟੀਸ਼ਨ ਨਹੀਂ ਕਰਾ ਸਕਦੇ ਬਿਨਾਂ ਮੰਡੀ ਤੋਂ। ਅਤੇ ਮਤਲਬ ਜਿਹੜਾ ਹੈ ਇਹ ਬਿਲਕੁਲ ਸਰਕਾਰ ਉਸ ਰਸਤੇ 'ਤੇ ਚੱਲ ਰਹੀ ਹੈ ਵੀ ਜਿਹੜਾ ਇਹਨਾਂ ਨੇ ਕਾਨੂੰਨ ਲਾਗੂ ਕੀਤੇ ਨੇ ਉਹਨਾਂ ਨੂੰ ਇਹ ਅੜੇ ਹੋਏ ਨੇ ਵੀ ਅਸੀਂ ਕਾਰਪੋਰੇਟ ਦਾ ਫਾਇਦਾ ਕਰਨ ਨਹੀਂ ਕਰਨਾ। ਤੁਸੀਂ ਕਿਵੇਂ ਦੇਖਦੇ ਹੋ ਸਰ, ਦਿੱਲੀ ਦੇ ਵਿੱਚ ਜਿਵੇਂ ਲਗਾਤਾਰ ਕਰੋਨਾ ਨਾਲ ਵਧੀਆ ਆਕਸੀਜਨ ਦੀ ਕਮੀ ਆ ਗਈ ਔਰ ਦੇਸ਼ ਦੇ ਵਿੱਚ ਕਈ ਜਗ੍ਹਾ 'ਤੇ ਆਕਸੀਜਨ ਦੀ ਕਮੀ ਬਹੁਤ ਘੱਟ ਹੋ ਚੁੱਕੀ ਹੈ ਔਰ ਮਰੀਜ਼ ਮਰ ਗਏ ਆ, ਕੀ ਦੇਖਦੇ ਹੋ ਕਿ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਸੀ? ਮੈਨੂੰ ਲੱਗਦਾ ਕਮੀ ਹੈ ਨਹੀਂ, ਕਮੀ ਕੀਤੀ ਗਈ ਹੈ। ਦੋ ਸਵਾਲ ਨੇ ਮੇਰੇ ਸਰਕਾਰ ਦੇ। ਨੰਬਰ 1 ਚੀਜ਼ ਬਈ, ਸਰਕਾਰ ਸਾਲ ਤੋਂ ਵੱਧ ਕਰੋਨਾ ਨੂੰ ਹੋ ਗਿਆ, ਸਰਕਾਰ ਸੋ ਰਹੀ ਹੈ, ਉਹਨਾਂ ਨੂੰ ਪਤਾ ਨਹੀਂ ਆਕਸੀਜਨ ਦੀ ਲੋੜ ਪੈਂਦੀ ਹੈ ਇਹਦੇ 'ਚ, ਉਹਨਾਂ ਨੂੰ ਪਤਾ ਨਹੀਂ ਦਵਾਈ ਦੀ ਲੋੜ ਪੈਂਦੀ ਹੈ ਇਹਦੇ 'ਚ, ਉਹਨਾਂ ਨੂੰ ਪਤਾ ਨਹੀਂ ਐਂਬੂਲੈਂਸਾਂ ਦੀ ਲੋੜ ਪੈਂਦੀ ਹੈ। ਅੱਜ ਗੈਸ ਸਪਲਾਈ ਸ਼ਰਮ ਦੀ ਗੱਲ, ਇਹ ਤੋਂ ਵੱਡੇ ਸ਼ਰਮ ਦੀ ਗੱਲ ਸਮਾਜ ਵਾਸਤੇ ਹੋ ਹੀ ਨਹੀਂ ਸਕਦੀ। ਮਰੀਜ਼ ਆਕਸੀਜਨ ਤੋਂ ਬਿਨਾਂ ਮਰ ਰਿਹਾ, ਸਿਲੰਡਰ ਉਹਦੇ ਕੋਲ ਹੈ, ਉਹ ਕਹਿੰਦਾ ਕਿ ਮੈਂ ਤਾਂ ਵੱਧ ਪੈਸੇ ਲੈ ਕੇ 25,000 ਲੈ ਕੇ ਦਿਆਂਗਾ। ਐਂਬੂਲੈਂਸ ਖੜ੍ਹੀ ਹੈ, ਮਰੀਜ਼ ਮਰ ਰਿਹਾ, ਐਂਬੂਲੈਂਸ ਕਹਿੰਦਾ ਜੀ ਮੈਂ ਦੇਖੋ ਉੱਥੇ 20 ਕਿਲੋਮੀਟਰ ਜਾਣਾ, 20,000 ਦਿਓ, 25,000 ਦਿਓ, ਫਿਰ ਦਿਆਂਗਾ, ਫਿਰ ਜਾਵਾਂਗਾ। ਮਤਲਬ ਮੌਤ ਦਾ ਸੌਦਾ ਕਰ ਰਹੇ ਨੇ ਉਹਦੀ। ਇਹ ਤੋਂ ਵੱਡੀ ਕੀ ਹੋ ਸਕਦੀ ਹੈ? ਜਦੋਂ ਇਹ ਸੜਕ 'ਤੇ ਜਾਂਦੇ ਮੁੰਡਿਆਂ ਨੂੰ ਕੁੱਟ ਸਕਦੇ ਨੇ ਡੰਡਿਆਂ ਨਾਲ, ਇਹੋ ਜਿਹੇ ਬਲੈਕੀਆਂ ਨੂੰ ਫੜ ਫੜ ਕੇ ਚੌਂਕਾਂ 'ਤੇ ਕਿਉਂ ਨਹੀਂ ਕੁੱਟਦੇ? ਕਿਉਂ ਨਾ ਤਾਂ ਉਹ ਕਦਮ ਦਰਜ ਕਰਕੇ ਜੇਲ੍ਹ 'ਚ ਨਹੀਂ ਭੇਜਦੇ ਉਹਨਾਂ ਨੂੰ? ਉਹ ਮਾਰ ਰਹੇ ਨੇ ਲੋਕਾਂ ਨੂੰ ਉਹਦੇ। ਅਤੇ ਦੂਜੀ ਗੱਲ ਮੈਂ ਸਰਕਾਰ ਨੂੰ ਇਹ ਕਹਾਂਗਾ ਵੀ ਇੰਨੇ ਦਿਨਾਂ 'ਚੋਂ ਬੈੱਡ ਨਹੀਂ ਪੂਰੇ ਕਰ ਸਕੇ, ਇੰਨੇ ਦਿਨਾਂ 'ਚੋਂ ਇਹ ਇੰਤਜ਼ਾਮ ਨਹੀਂ ਕਰ ਸਕਦੇ, ਕਾਲਜਾਂ ਦੇ ਹਸਪਤਾਲ ਬਣਾ ਦਿਓ, ਸਕੂਲਾਂ ਦੇ ਹਸਪਤਾਲ ਬਣਾ ਦਿਓ, ਬੰਦ ਪਏ ਨੇ ਬਈ, ਕੰਮ ਕੀ ਹੁੰਦਾ ਸਰਕਾਰ ਦਾ? ਇਹ ਤਾਂ ਹਰਿਆਣਾ ਸਰਕਾਰ ਨੇ ਦਿੱਲੀ ਸਰਕਾਰ ਨੂੰ ਗੈਸ ਨਹੀਂ ਦਿੱਤੀ, 28 ਮਰੀਜ਼ ਮਰ ਗਏ, ਨਾ ਲਿਆ ਸਾਡਾ, ਕਹਿੰਦੇ ਕਿਸਾਨਾਂ ਨੇ ਗੈਸ ਨਹੀਂ ਆਣ ਦਿੱਤੀ। ਇਹ ਕਤਲ ਦਾ ਮੁਕੱਦਮਾ ਨਹੀਂ ਦਰਜ ਹੋਣਾ ਚਾਹੀਦਾ ਹਰਿਆਣਾ ਸਰਕਾਰ 'ਤੇ? ਅਤੇ ਮਤਲਬ ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਸਰਕਾਰ ਦੀ ਮਹਾਨਕਾਮੀ ਮਹਾਨਕਾਮੀ ਹੈ। ਇਸ ਚੀਜ਼ ਦੇ ਉੱਤੇ ਦੇਖਿਆ ਜਾਂਦਾ ਕਿ ਲੋਕਾਂ ਨੇ ਲੰਗਰ ਵੀ ਲਗਾਏ ਹੋਏ ਆ, ਕਈ ਜਿੱਥੇ ਆਉਂਦੀਆਂ ਨੇ ਇਕੱਠੇ ਹੋ ਕੇ ਲੰਗਰ ਵੀ ਲਗਾਏ ਆ। ਮੈਂ ਉਹੀ ਕਹਿ ਰਿਹਾ ਵੀ ਇਹ ਤਾਂ ਮਤਲਬ ਗੈਸ ਉਹ ਕਿਤੋਂ ਲਿਆਏ ਨੇ ਜਿਹਨਾਂ ਲੰਗਰ ਲਾਏ ਨੇ, ਜਿਹੜੇ ਫਰੀ ਦੇ ਰਹੇ ਨੇ ਉਹ ਰੱਬ ਦਾ ਰੂਪ ਨੇ, ਉਹ ਕਿਤੋਂ ਲਿਆਏ ਨੇ ਗੈਸ? ਤਾਂ ਹੀ ਤਾਂ ਫਰੀ ਦੇ ਰਹੇ ਨੇ, ਇਹ ਤਾਂ ਮਤਲਬ ਗੈਸ 'ਤੇ ਹੈ, ਗੈਸ 'ਤੇ ਹੈ ਪਰ ਬਲੈਕ ਕਰ ਰਹੇ ਨੇ। ਅਤੇ ਮੈਂ ਇਹ ਕਹਿਣਾ ਚਾਹਾਂਗਾ ਜਨਤਾ ਨੂੰ, ਲੋਕਾਂ ਨੂੰ ਮੈਂ ਇਹ ਕਹਿਣਾ ਚਾਹਾਂਗਾ ਵੀ ਜਿਹਦੇ ਮਰੀਜ਼ ਦਾ ਇਲਾਜ ਨਾ ਹੋਵੇ, ਜਿਹਨੂੰ ਬੈੱਡ ਨਾ ਮਿਲੇ, ਜਿਹੜੇ ਮਰੀਜ਼ ਨੂੰ ਗੈਸ ਨਾ ਮਿਲੇ, ਜਿਹੜੇ ਮਰੀਜ਼ ਨੂੰ ਐਂਬੂਲੈਂਸ ਨਾ ਮਿਲੇ, ਉਹਨੇ ਤਾਂ ਮਰਨਾ ਹੀ ਹੈ ਨਾ ਵਿਚਾਰੇ ਨੇ, ਜਿਹਨਾਂ ਮਰਨਾ ਹੀ ਹੈ ਉਹਨੂੰ ਇਹ BJP ਦੇ ਨੇਤਾਵਾਂ ਦੇ ਘਰ ਲਿਜਾਣ ਵਾਲੀ ਹੈ। ਤੁਹਾਨੂੰ ਦੇਖਣ ਨੂੰ ਲੱਗਦਾ ਕਿ ਦਿੱਲੀ ਤੋਂ ਜੋ ਜਿੰਨਾ ਮਰੀਜ਼ ਹੈਗਾ ਪੰਜਾਬ ਵੱਲ ਨੂੰ ਆ ਰਿਹਾ, ਹੋਸਪਿਟਲ ਤੋਂ ਭਰੇ ਹੋਏ ਬਹੁਤ ਭਰ ਚੁੱਕੇ ਆ, ਅਤੇ ਇਹਨੂੰ ਕਿੱਦਾਂ ਦੇਖਦੇ? ਉਹੀ ਚੀਜ਼ ਹੈ ਕਿ ਵੀ ਇਹਨਾਂ ਨੇ ਇੰਤਜ਼ਾਮ ਕੀਤਾ ਹੀ ਨਹੀਂ, ਬਸ ਉਹੀ ਹਸਪਤਾਲ ਨੇ ਜਿਹੜੇ ਹੈ ਸੀ, ਹੋਰ ਨਵਾਂ ਇੰਤਜ਼ਾਮ ਕੀਤਾ ਹੀ ਨਹੀਂ, ਅਜੇ ਵੀ ਨਹੀਂ ਕਰ ਰਹੇ। ਮੈਂ ਕਹਿ ਰਿਹਾ ਜਿਹੜੇ ਕਾਲਜ ਖਾਲੀ ਪਏ ਨੇ, ਜਿਹੜੇ ਸਕੂਲ ਖਾਲੀ ਪਏ ਨੇ, ਉਹ ਸਾਰੇ ਹਸਪਤਾਲ 'ਚ ਬਦਲੇ ਜਾ ਸਕਦੇ ਨੇ, ਉਹਨਾਂ ਨੂੰ ਹਸਪਤਾਲ ਬਣਾਓ। ਅਤੇ ਮੈਂ ਤਾਂ ਇੱਥੋਂ ਤੱਕ ਵੀ ਸੁਣਿਆ ਕਿ ਇੱਥੇ ਡਾਕਟਰ ਹੀ ਗੈਰ ਹਾਜ਼ਰ ਰਹਿੰਦੇ ਨੇ ਜਾਣ ਕੇ ਕਰੋਨਾ ਤੋਂ ਡਰਦੇ। ਸਰ ਜਗਦੀਪ ਸਿੱਧੂ ਨੂੰ ਕਿੱਦਾਂ ਦੇਖਦੇ ਵੀ ਦੀਪ ਸਿੰਘ ਜਿਹੜਾ ਰਿਹਾ ਹੋ ਗਿਆ ਅੰਦੋਲਨ ਦੇ ਵਿੱਚ, ਕੀ ਤੋਂ ਉਹਨਾਂ ਦਾ ਜਿਹੜਾ ਸਵਾਗਤ ਕੀਤਾ ਜਾਊਗਾ ਜਾਂ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ? ਉਹ ਪੰਜਾਬ ਵਾਲਿਆਂ ਦਾ ਮੈਟਰ ਹੈ ਜੀ, ਉਹ ਸਾਡਾ ਮੈਟਰ ਨਹੀਂ, ਉਹ ਪੰਜਾਬ ਦੀ ਜਥੇਬੰਦੀ ਹੈ, ਉਹਨਾਂ ਦਾ ਮੈਟਰ।
ਅੰਦੋਲਨ ਦਾ ਹਿੱਸਾ ਹੈ ਪਰ ਪੰਜਾਬ ਦੀ ਜਥੇਬੰਦੀਆਂ ਦਾ ਮੈਟਰ ਹੈ ਕਿਉਂਕਿ ਅਸੀਂ ਤੇ ਉਹ ਸਾਰਾ ਇਹ ਸਾਰਾ ਪੰਜਾਬ ਦਾ ਮੈਟਰ ਪੰਜਾਬ ਦੇ ਵਿੱਚ ਅੱਜ ਦੀ ਜੋ ਮਹਾਪੰਚਾਇਤ ਹੋਈ ਹੈ ਉੱਥੇ ਉਹ ਦੇ ਦੇ ਜੀ ਮਹਾਪੰਚਾਇਤ ਜੋ ਹੋਈ ਇਹ ਤਾਂ ਸਾਰਿਆਂ ਤੇ ਉਹਨਾਂ ਨੇ ਪਰਚੇ ਸਾਡੇ 'ਤੇ ਵੀ ਕੱਲ੍ਹ ਹੋਇਆ ਉਹਨਾਂ 'ਤੇ ਵੀ ਹੋਇਆ ਉਦੋਂ ਪਹਿਲਾਂ ਅਸੀਂ ਵੀ ਹੋਣੀ 'ਚ ਕੀਤੀ ਸੀ ਉੱਥੇ ਵੀ ਹੋਇਆ ਸੀ ਸਾਡੇ 'ਤੇ ਇਹਦੇ ਹੋ ਜਿੱਥੇ ਰੈਲੀਆਂ ਕਰ ਰਹੇ ਨੇ ਉੱਥੇ ਪਰਚੇ ਦਰਜ ਹੋ ਰਹੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵੀ ਅੰਦੋਲਨ ਇਸ ਤਰ੍ਹਾਂ ਜਾਰੀ ਰਹੇਗਾ ਅੰਦੋਲਨ ਬਿਲਕੁਲ ਜਾਰੀ ਰਹੇਗਾ ਅੰਦੋਲਨ ਬੰਦ ਨਹੀਂ ਕੀਤਾ ਜਾਏਗਾ ਹਾਂ ਅਹਿਤਿਆਤ ਅਸੀਂ ਜਿਹੜਾ ਹੈ ਜਿਹੜੇ ਸਰਕਾਰ ਨੇ ਕਹਿੰਦੀ ਵੀ ਟਿੱਕੇ ਲਵਾਓ ਅਸੀਂ ਕਹਿ ਰਹੇ ਹਾਂ ਵੀ ਉੱਥੇ ਤੁਸੀਂ ਕੈਂਪ ਲਾ ਦਿਓ ਜਿਹੜਾ ਟਿੱਕਾ ਲਵਾਉਣਾ ਚਾਹੇਗਾ ਲਗਵਾਏਗਾ ਜੇ ਉਹ ਜਿਹੜੀ ਚੈਕਿੰਗ ਕਰ ਰਹੇ ਟੈਸਟ ਕਰ ਰਹੇ ਟੈਸਟ ਅਸੀਂ ਨਹੀਂ ਕਰਨ ਦਿਆਂਗੇ ਕਿਉਂਕਿ ਇਹ ਨਕਲੀ ਕਹਿ ਕੇ ਕਰੋਨਾ ਦੱਸ ਕੇ ਅਤੇ ਕਹਿਣਗੇ ਉੱਠੋ ਇੱਥੋਂ ਟਿੱਕੇ ਅਸੀਂ ਜ਼ਰੂਰ ਉਹ ਕਿਹਾ ਵੀ ਟਿੱਕੇ ਜੋ ਮੈਨੂੰ ਬੋਲਦੇ ਤੁਸੀਂ ਲਗਵਾ ਲਿਆ ਇਹ ਪਤਾ ਨਹੀਂ ਮੇਰੇ ਕੋਲ ਤਾਂ ਗੱਲ ਅਜੇ ਤੱਕ ਨਹੀਂ ਆਈ ਕਿਹਨੇ ਕਿਹਾ ਕਿੱਥੋਂ ਗੱਲ ਸ਼ੁਰੂ ਹੋਈ ਹੈ ਮੇਰੇ ਕੋਲ ਅਜੇ ਤੱਕ ਗੱਲ ਨਹੀਂ ਆਈ ਪਰ ਜੇ ਲੜਦੇ ਨੇ ਬੁਰਾਈ ਕੋਈ ਨਹੀਂ ਠੀਕ ਹੈ ਓਕੇ